Now let us take a full example of functions. बड़ा common question है ਜਿਹੜਾ exam ਦੇ ਵਿੱਚ ਆਉਂਦਾ ਹੈ program to calculate factorial of a function. ठीक है, ये program ਅਸੀਂ simple भी बना सकते हैं, but this program is done using the concept of functions. So before understanding this program, let us understand what is a factorial first. Factorial ਕੀ ਹੁੰਦਾ ਹੈ? ਕਿਸੇ ਵੀ ਨੰਬਰ ਦਾ ਜਿਹਦਾ ਤੁਸੀਂ ਫੈਕਟੋਰੀਅਲ ਕੈਲਕੂਲੇਟ ਕਰਨਾ ਹੈ, ਸਪੋਜ਼ ਤੁਸੀਂ ਕਹੋ ਵੀ 3 ਦਾ ਫੈਕਟੋਰੀਅਲ ਕੈਲਕੂਲੇਟ ਕਰਨਾ ਹੈ, ਤੇ 3 ਦਾ ਫੈਕਟੋਰੀਅਲ ਕੈਲਕੂਲੇਟ ਹੋਏਗਾ 3 into 2 into 1, that is 3 2s are 6 and 6 is the factorial of 3. ਸਪੋਜ਼ ਮੈਂ ਕਹਾਂਗੀ 5 ਦਾ ਫੈਕਟੋਰੀਅਲ ਕੈਲਕੂਲੇਟ ਕਰੋ, ਤਾਂ 5 ਦਾ ਫੈਕਟੋਰੀਅਲ ਕੈਲਕੂਲੇਟ ਹੁੰਦਾ 5 into 4 into 3 into 2 into 1. ठीक है, 5 4s are 20, 23s are 60, 62s are 120. So 120 is the factorial of 5. ठीक है, this is the logic behind factorial. ਹੁਣ ਆਹ ਲੌਜਿਕ ਤੁਸੀਂ ਪ੍ਰੋਗਰਾਮ ਦੇ ਤਰੀਕੇ ਨਾਲ ਕੈਲਕੂਲੇਟ ਕਰਨਾ ਹੈ. ਸੋ ਲੈਟ ਅਸ ਅੰਡਰਸਟੈਂਡ ਦਿਸ ਐਗਜ਼ਾਮਪਲ. ਹੁਣ ਫੰਕਸ਼ਨਸ ਦਾ ਅਸੀਂ ਟੌਪਿਕ ਆਲਰੇਡੀ ਡਿਸਕਸ ਕਰ ਚੁੱਕੇ ਹਾਂ. ਸੋ ਦਿਸ ਇਜ਼ ਦ ਡਿਕਲੇਰੇਸ਼ਨ ਆਫ ਅ ਫੰਕਸ਼ਨ, ਦਿਸ ਇਜ਼ ਦ ਡੈਫੀਨੇਸ਼ਨ ਆਫ ਅ ਫੰਕਸ਼ਨ, ਐਂਡ ਇਹ ਮੇਨ ਫੰਕਸ਼ਨ ਹੈ ਜਿਹਦੇ ਵਿੱਚ ਤੁਸੀਂ ਇਹ ਫੰਕਸ਼ਨ ਫੈਕਟੋਰੀਅਲ ਕਾਲ ਕੀਤਾ ਗਿਆ. ਤੇ 3 ਸਟੈਪਸ ਜਿਹੜੇ ਹੈਗੇ ਉਹਦੇ ਵਿੱਚ ਫੋਲੋ ਕਰ ਰਹੇ ਹਾਂ ਆਪਾਂ. ਠੀਕ ਹੈ, ਨਾਓ ਲੈਟ ਅਸ ਗੋ ਇਨਟੂ ਡਿਟੇਲ ਆਫ ਦਿਸ. ਫੈਕਟੋਰੀਅਲ ਇਜ਼ ਦ ਨੇਮ ਆਫ ਦ ਫੰਕਸ਼ਨ. ਪੈਰਾਮੀਟਰ ਉਹਨੂੰ ਇੱਕ ਹੈ, ਦੈਟ ਇਜ਼ ਆਫ ਇੰਟੀਜਰ ਟਾਈਪ, ਐਂਡ ਜਿਹੜੀ ਰਿਟਰਨ ਟਾਈਪ ਉਹ ਤੁਹਾਡੀ ਲੌਂਗ ਇੰਟ ਟਾਈਪ ਹੈ. ਹਾਲੇ ਤਾਈਂ ਜਿੰਨੇ ਵੀ ਅਸੀਂ ਐਗਜ਼ਾਮਪਲਸ ਕੀਤੇ ਉਹਦੇ ਵਿੱਚ ਅਸੀਂ ਸਿੰਪਲ ਡੇਟਾ ਟਾਈਪ ਯੂਜ਼ ਕੀਤੀਆਂ ਵੇ. ਇਹਦੇ ਵਿੱਚ ਇੱਕ ਆਪਾਂ ਨਵੀਂ ਡੇਟਾ ਟਾਈਪ ਯੂਜ਼ ਕੀਤੀ ਹੈ, ਦੈਟ ਇਜ਼ ਲੌਂਗ ਇੰਟ. ਲੌਂਗ ਇੰਟ ਜਿਹੜੀ ਡੇਟਾ ਟਾਈਪ ਹੈ ਇਹਦੀ ਰੇਂਜ ਜ਼ਿਆਦਾ ਹੁੰਦੀ ਹੈ ਨੋਰਮਲ ਇੰਟੀਜਰ ਨਾਲੋਂ. ਠੀਕ ਹੈ, ਰੇਂਜ ਦਾ ਮਤਲਬ ਹੈ ਯੂ ਕੈਨ ਸਟੋਰ ਅ ਬਿਗਰ ਨੰਬਰ ਇਨਟੂ ਅ ਲੌਂਗ ਇੰਟ type variable. ठीक है, so this is your declaration. Then we move on to definition. Definition de vich again we write the function name, parameter, एक integer type variable. ਇੱਥੇ ਤੁਸੀਂ ਦੇਖੋ ਅਸੀਂ variable specify ਨਹੀਂ ਕੀਤਾ, ਅਸੀਂ ਸਿਰਫ ਇਹ ਦੱਸਿਆ ਵੀ ਕਿੰਨੇ ਆਰਗੂਮੈਂਟਸ ਹੈ. ਇੱਥੇ ਸਿੰਗਲ ਆਰਗੂਮੈਂਟ ਹੈ, ਇੱਥੇ ਸਿੰਗਲ ਆਰਗੂਮੈਂਟ ਦੇ ਨਾਲ ਅਸੀਂ ਵੈਰੀਏਬਲ ਸਪੈਸੀਫਾਈ ਕਰਤਾ, ਉਹਦੀ ਨਾਲ ਡੇਟਾ ਟਾਈਪ ਸਪੈਸੀਫਾਈ ਕੀਤੀ ਹੈ, ਰਿਟਰਨ ਟਾਈਪ, ਦੈਟ ਇਜ਼ ਯੋਰ ਲੌਂਗ ਇੰਟ ਟਾਈਪ. ਦੈਨ ਇੰਟ i is equal to 1, ਲੌਂਗ ਇੰਟ ਫੈਕਟ n is equal to 1. ਦੋ ਵੈਰੀਏਬਲਸ ਇਨੀਸ਼ੀਅਲਾਈਜ਼ ਕੀਤੇ ਹੈ, ਇੱਕ ਇੰਟੀਜਰ ਟਾਈਪ i ਵੈਰੀਏਬਲ ਜਿਹਨੂੰ 1 ਵੈਲਿਊ ਦਿੱਤੀ, ਇੱਕ ਲੌਂਗ ਇੰਟ ਟਾਈਪ ਫੈਕਟ n ਵੈਰੀਏਬਲ ਜਿਹਨੂੰ ਅਸੀਂ 1 ਨਾਲ ਇਨੀਸ਼ੀਅਲਾਈਜ਼ ਕੀਤਾ ਹੈ. ਉਸ ਤੋਂ ਬਾਅਦ ਦੇਰ ਇਜ਼ ਅ ਫੋਰ ਲੂਪ. ਠੀਕ ਹੈ, ਫੋਰ ਲੂਪ ਦੇ ਵਿੱਚ i is equal to 1, i is less than equal to n and i plus plus. n ਕੀ ਚੀਜ਼ ਹੈ? ਜਿਹੜੀ ਨੰਬਰ ਤੁਸੀਂ ਫੈਕਟੋਰੀਅਲ ਕੈਲਕੂਲੇਟ ਕਰਨ ਲਈ ਇਨਪੁਟ ਦੋਗੇ, that is the upper limit. I is less than equal to n. Now how are we calculating factorial? I, now this is, ਇਹਦੇ ਵਿੱਚ ਦੋ ਆਪਰੇਟਰਸ ਯੂਜ਼ ਕੀਤੇ ਗਏ, ਇੱਕ ਤਾਂ ਮਲਟੀਪਲੀਕੇਸ਼ਨ ਤੇ ਇੱਕ ਇਜ਼ ਇਕੁਅਲ ਟੂ. ਤੇ ਅਸੀਂ ਪੁਰਾਣੀ ਵੈਲਿਊ ਨੂੰ ਮਲਟੀਪਲਾਈ ਕਰਕੇ ਉਹਨੂੰ ਫਿਰ ਫੈਕਟ n ਦੇ ਵਿੱਚ ਸਟੋਰ ਕਰ ਰਹੇ ਹਾਂ. ਅਸੀਂ ਜਿਹੜੀ ਪੁਰਾਣੀ ਵੈਲਿਊ ਆਏਗੀ 3 ਨੂੰ ਮਲਟੀਪਲਾਈ ਕੀਤਾ 2 ਨਾਲ, ਫਿਰ ਜਿਹੜੀ ਵੈਲਿਊ ਕੈਲਕੂਲੇਟ ਹੋਏਗੀ ਉਹਨੂੰ ਨਵੀਂ ਨਾਲ ਫਿਰ ਮਲਟੀਪਲਾਈ ਕਰ ਲੈਣਾ ਹੈਗਾ. ਉਸੇ ਤਰ੍ਹਾਂ ਜਿਹੜੀ ਪੁਰਾਣੀ ਵੈਲਿਊ ਆਏਗੀ ਉਹਨੂੰ ਕੈਲਕੂਲੇਟ ਕਰ ਲੈਣਾ ਹੈ, ਫਿਰ ਪੁਰਾਣੀ ਵੈਲਿਊ ਨੂੰ ਨਵੀਂ ਵੈਲਿਊ ਨਾਲ ਮਲਟੀਪਲਾਈ ਕਰੀ ਜਾਣਾ ਹੈ. ਦਿਸ ਇਜ਼ ਦ ਵੇ ਇਟ ਇਜ਼ ਗੋਇੰਗ ਔਨ. ਠੀਕ ਹੈ, ਸੋ ਵੀ ਆਰ ਸਟਾਰਟਿੰਗ ਇਟ ਵਿਦ 1. ਅਸੀਂ ਅਪਰ ਲਿਮਿਟ ਕਿਸ ਤਾਈਂ ਲੈ ਕੇ ਜਾਂਦੇ ਜਦੋਂ ਤਾਈਂ n ਖਤਮ ਨਹੀਂ ਹੁੰਦਾ, and every time we are increasing the value of i. so ਇਹ ਲੂਪ ਕਿੱਥੋਂ ਸਟਾਰਟ ਹੋ ਰਿਹਾ ਹੈ? 1 ਤੋਂ ਸਟਾਰਟ ਹੋ ਰਿਹਾ ਹੈ. ਅਪਰ ਲਿਮਿਟ ਮੰਨ ਲਓ ਅਸੀਂ 5 ਦਾ ਫੈਕਟੋਰੀਅਲ ਕੈਲਕੂਲੇਟ ਕਰਨਾ ਹੈ, ਤੇ ਅਪਰ ਲਿਮਿਟ ਤੁਹਾਡੀ n ਕਿੰਨਾ ਹੋ ਗਿਆ? 5. ਸੋ ਆਹ ਲੂਪ ਅਗਰ ਤੁਸੀਂ n ਦੀ ਵੈਲਿਊ 5 ਦੋਗੇ ਤਾਂ ਇਹ 1 ਤੋਂ ਲੈ ਕੇ 5 ਤਾਈਂ ਐਗਜ਼ੀਕਿਊਟ ਹੋਏਗਾ. तो ਉਹਦੇ ਵਿੱਚ ਬੇਸਿਕਲੀ ਕੀ ਕਰ ਰਹੇ ਹੋ? i ਦੀ ਵੈਲਿਊ ਜਿਹੜੀ ਹੈ ਉਹਨੂੰ ਫੈਕਟ ਦੇ ਨਾਲ ਪਹਿਲੀ ਵਾਰੀ ਮਲਟੀਪਲਾਈ ਕੀਤਾ. i ਦੀ ਵੈਲਿਊ 1 ਹੈ, ਫੈਕਟ ਦੀ ਵੈਲਿਊ ਵੀ 1 ਹੈ, ਸੋ 1 ਮਲਟੀਪਲਾਈ ਬਾਈ 1, ਫੈਕਟ ਦੀ ਵੈਲਿਊ 1 ਕੈਲਕੂਲੇਟ ਹੋ ਜਾਏਗੀ. ਨੈਕਸਟ ਲੂਪ ਜਦੋਂ ਚੱਲੇਗਾ i ਦੀ ਵੈਲਿਊ 2 ਹੋ ਗਈ ਤੇ 1 ਵਿਲ ਬੀ ਮਲਟੀਪਲਾਈਡ ਬਾਈ 2. ਨੈਕਸਟ ਲੂਪ 2 ਵਿਲ ਬੀ ਮਲਟੀਪਲਾਈ 3, then 3 will be multiplied by 4, and then 4 will be multiplied by 5. ਤੇ ਲੂਪ ਕਿਸ ਤਰ੍ਹਾਂ ਚੱਲੇਗਾ? ਜਦੋਂ ਤਾਈਂ ਤੁਹਾਡੀ n ਵੈਲਿਊ ਤਾਈਂ ਖਤਮ ਨਹੀਂ ਹੁੰਦਾ. ਦਿਸ ਇਜ਼ ਦਾ ਟੈਸਟਿੰਗ ਕੰਡੀਸ਼ਨ. ਜਦੋਂ i ਦੀ ਵੈਲਿਊ n ਦੇ ਬਰਾਬਰ ਆ ਜਾਏਗੀ ਤੁਸੀਂ ਲੂਪ ਤੋਂ ਬਾਹਰ ਆ ਜਾਓਗੇ, ਐਂਡ ਤੁਸੀਂ ਇੱਕ ਵੈਰੀਏਬਲ ਦੀ ਵੈਲਿਊ ਕੈਲਕੂਲੇਟ ਕੀਤੀ ਫੈਕਟ n,
which is returned by this function factorial. ਜਿਹੜਾ fact n है ਇਹਦੀ data type long int है and ਇਹ function ਇਹ वाला variable calculate करके return कर रहा है, so ਇਹਦੀ return type भी long int type है. So this is the declaration and this is the definition. Now we are coming to the third part, that is the calling of a function. Calling of a function ਦੇ ਵਿੱਚ ਅਸੀਂ ਇੱਕ integer type variable ਬਣਾਇਆ num, long int type एक variable बनाया k, एक simple statement print की enter number to calculate factorial. अगर तुसी ऐसे output देखिए इस program दी, so पहला एक message print होएगा enter number to calculate factorial. तुसी कोई भी number दिता, integer number है so %d and ampersand num is the variable जिहदे विच वो number store हो रहा है. Suppose I give आही example आप देख रहे हैं, मैं उन्होंने 5 number देता, so 5 कित्थे जाके store होया num type variable दे विच and that num is the parameter to factorial function. हुण आपां इस जगह देखिए factorial function नूं एक integer type value parameter सी, so फैक्टोरीयल फंक्शन ਨੂੰ एक इंटरजर टाइप वैल्यू एज अ पैरामीटर दिता जिहदी वैल्यू असी हुणे हुणे आ दो स्टेटमेंट्स यूज करके 5 दिती. सो फैक्टोरीयल फंक्शन ਨੂੰ कॉल किया गया विद वैल्यू 5. हुण जो वैल्यू 5 दिती गई ये फंक्शन कॉल हो गया, फंक्शन कॉल होएगा मतलब वो डेफिनेशन चलेगी तो आ वाला सारा लॉजिक एग्जीक्यूट होएगा तो एंड साडे कोले एक वैरिएबल कैलकुलेट है फैक्ट n जिहड़ा रिटर्न कर रहा है फंक्शन. सो फैक्टोरियल एक लॉन्ग इंट टाइप वैरिएबल रिटर्न कर रहा है. सो जोड़ी वैल्यू कैलकुलेट की है इस फंक्शन ने उन्होंने रिटर्न करके के च पाती एंड के इज़ वट लॉन्ग इंट टाइप. वाई? बिकॉज फैक्टोरियल द रिटर्न टाइप लॉन्ग इंट है. then we are using a printf statement. उसके बाद printf statement चलेगी factorial of %d is %ld. this is long int, this is simple int. num %d k हैगा long int type. so factorial of 5 is equal to calculate असी हुणे इस example दे through कीता है that is 120. so this is one complete example कि फंक्शंस किस तरह चलते हैं. आ एग्जाम्पल मैं पिकअप किया बिकॉज दिस इज़ अ वेरी कॉमन एग्जाम्पल विच कम्स इन एग्जाम कि मेक अ प्रोग्राम थ्रू फंक्शंस टू कैलकुलेट द फैक्टोरियल ऑफ अ नंबर. नाउ वी आर डिस्कसिंग ए वेरी इंपॉर्टेंट टॉपिक, कॉलिंग ऑफ अ फंक्शन. Now calling of a function is done by two ways. One is call by value and other is call by reference. Now calling of a function असी पहला डिस्कस कर चुके हैं कि there are 3 steps कि मतलब we declare a function, then we define a function and उस तो बाद असी call करते हैं function नू. So one is called function, another is calling function. Suppose तुसी एक हेलो फंक्शन बनाया है, तुसी उन्होंने डिफाइन किया है तो मेन दे विच असी इस फंक्शन नू कॉल कर रहे हैं. सो हेलो इज़ द कॉल्ड फंक्शन एंड मेन इज़ द कॉलिंग फंक्शन. ये वोकैबलरी अगे काफ़ी बार यूज़ होंदी है, सो स्टूडेंट्स शुड बी क्लीयर कि कॉलिंग फंक्शन किहड़ा हुंदा ते कॉल्ड. हेलो इज़ कॉल्ड फंक्शन एंड मेन इज़ द कॉलिंग. मेन कॉल कर रहा है इस फंक्शन हेलो नू. Now let us discuss this call by value and call by reference. Call by value means ਜਦੋਂ ਤੁਸੀਂ function call ਕਰਦੇ ਹੋ ਤਾਂ ਤੁਸੀਂ direct value ਦਿੰਦੇ ਹੋ to the arguments. You give a direct value and this is the default way of calling a function. ਅਸੀਂ ਪਿੱਛੇ ਇੱਕ example ਲਿਆ ਸੀ add ਵਾਲਾ. Suppose you call a function add and then you give 2 values to it, 11 and 3. In the previous lecture I have just discussed this example. So असी directly value दे रहे हैं इत्थे इन्हां functions नू. This is the by default way of calling a function. It means अगर तुसी specify नहीं करदे तो system by default call by value वाला तरीका ही लैंदा है call करन function नू call करन लई. The other way is call by reference. Call by reference जिहड़ा concept है इहदे विच basically तुसी address pass on करदे हो. ठीक है, यू आर नॉट गिविंग द डायरेक्ट वैल्यू बट इंस्टेड ऑफ गिविंग
वैल्यू तुसी एड्रैस स्पैसीफाई करते हो जी भी इस एड्रैस ते एक पर्टिकुलर वैल्यू पई है वो तुसी जाके पिकअप करो तो कॉल बाय रेफरेंस मीनस यू आर गिविंग एड्रैस ऑफ दैट वेरिएबल नॉट द वेरिएबल इटसेल्फ दैट इज़ द मेन डिफरेंस बिटवीन दीज टू टाइप्स कॉल बाय वैल्यू एंड कॉल बाय रेफरेंस हालांकि जो हम अगे आप डिटेल पढ़ांगे तो काफ़ी डिफरेंसिस आउणगे वी विल बी लर्निंग दिस कॉलिंग ऑफ अ फंक्शन विद हेल्प ऑफ एन एग्जाम्पल ऑफ स्वैपिंग बहुत कॉमन एग्जाम्पल है तो तकरीबन अगर पेपर च आउंदा है तो यही वाला एग्जाम्पल आउंदा है 90% टाइम्स सो वी विल बी डिस्कसिंग दैट एग्जाम्पल नाउ so let us understand calling of a function with two examples this is call by value and this example is call by reference ਅਸੀਂ complete example ਦੇਖਾਂਗੇ call by value ਤੇ call by reference ਦਾ now let us start with it this is definition this is declaration definition and then we have called this function now ਆਪਾਂ ਇਹਨੂੰ ਸਮਝਣ ਤੋਂ ਪਹਿਲਾਂ ਸਮਝੀਏ ਕਿ ਸਵੈਪ ਦਾ ਮਤਲਬ ਕੀ ਹੁੰਦਾ ਸਵੈਪ ਦਾ ਮਤਲਬ ਹੁੰਦਾ ਵੈਲਿਊ ਇੰਟਰਚੇਂਜ ਕਰਨਾ ਠੀਕ ਹੈ ਸਪੋਜ਼ ਇੱਕ ਵੈਰੀਏਬਲ ਹੈ x ਇਹਦੀ ਵੈਲਿਊ 3 ਹੈ y ਦੀ ਵੈਲਿਊ 4 ਹੈ ਜਦੋਂ ਸਵੈਪਿੰਗ ਹੋ ਜਾਏਗੀ ਤੇ x 4 ਹੋ ਜਾਏਗਾ ਤੇ y ਦੀ ਵੈਲਿਊ 3 ਹੋ ਜਾਏਗੀ ਜਦੋਂ ਇੰਟਰਚੇਂਜ ਕਰਨਾ ਵੈਲਿਊਜ਼ ਨੂੰ ਆਪਸ 'ਚ ਇਸ ਕਨਸੈਪਟ ਨੂੰ ਆਪਾਂ ਸਵੈਪਿੰਗ ਕਹਿੰਦੇ ਹਾਂ ਸੋ ਨੇਮ ਆਫ ਦ ਫੰਕਸ਼ਨ ਇਜ਼ ਸਵੈਪ ਰਿਟਰਨ ਟਾਈਪ ਵੋਇਡ ਹੈ दो पैरामीटर्स है स्वैप फंक्शन नू डेफिनेशन दे विच स्वैप इंट x एंड इंट y सी दो वेरिएबल्स ले इंट x एंड y एंड द रिटर्न टाइप इज void now what we have done असी एक इंटरजर टाइप टेंपरेरी वेरिएबल लिया जिहड़ी x दी वैल्यू नू टेंपरेरी च स्टोर कर लिया सो x खाली हो गया now x खाली हो गया है तो हुण जिहड़ी y दी वैल्यू नू x च कॉपी करता ਜਦੋਂ y ਦੀ ਵੈਲਿਊ x 'ਚ ਕਾਪੀ ਕਰਤੀ ਤੇ y ਖਾਲੀ ਹੋ ਗਿਆ ਹੁਣ ਜਿਹੜੀ ਟੈਂਪ ਵਾਲੀ ਵੈਲਿਊ ਸੀ ਉਹਨੂੰ y 'ਚ ਕਾਪੀ ਕਰਤਾ ਤਾਂ ਸਵੈਪ ਹੋ ਗਈਆਂ ਵੈਲਿਊਜ਼ x ਦੀ ਵੈਲਿਊ y ਬਣ ਗਈ ਤੇ y ਦੀ ਵੈਲਿਊ x ਬਣ ਗਈ ਆ ਜਿਹੜੇ ਤਿੰਨ ਸਟੈਪਸ ਹੈ ਇਹ ਬੇਸਿਕਲੀ ਮੇਜਰ ਸਟੈਪਸ ਹੈ ਸਵੈਪਿੰਗ ਦੇ ਤੇ ਅਸੀਂ ਇੱਕ ਖਾਲੀ ਸਪੇਸ ਲੈ ਲਈ ਸਵੈਪਿੰਗ ਕਰਨ ਲਈ x ਵਾਲੀ ਵੈਲਿਊ ਟੈਂਪਰੇਰੀ 'ਚ ਸਟੋਰ ਕੀਤੀ x ਖਾਲੀ ਹੋ ਗਿਆ ਫਿਰ y ਵਾਲੀ ਵੈਲਿਊ x 'ਚ ਕਾਪੀ ਕਰਤੀ ਤੇ y x ਬਣ ਗਿਆ ਹੁਣ ਜਿਹੜਾ ਟੈਂਪਰੇਰੀ 'ਚ ਵੈਲਿਊ ਦਿੱਤੀ ਸੀ ਉਹਨੂੰ y 'ਚ ਕਾਪੀ ਕਰਤਾ ਸੋ ਵੈਲਿਊਜ਼ ਇੰਟਰਚੇਂਜ ਹੋ ਗਈਆਂ ਐਂਡ ਦੈਨ ਸਿੰਪਲ ਇੱਕ ਪ੍ਰਿੰਟਐਫ ਸਟੇਟਮੈਂਟ ਦੇ ਵਿੱਚ ਆਫਟਰ ਮੋਡੀਫਿਕੇਸ਼ਨ ਅਸੀਂ x ਤੇ y ਦੀ ਵੈਲਿਊ ਪ੍ਰਿੰਟ ਕਰਾਤੀ ਹੁਣ ਇਹਦੇ 'ਚ ਇੱਕ ਨਵੀਂ ਚੀਜ਼ ਹੋਰ ਐਡ ਹੋਈ ਹੈ डबल कोट्स ਦੇ ਵਿੱਚ x इज इक्वल टू %d बिकॉज ਇਹ numeric वैल्यू है कॉमा y इज इक्वल टू %d ਅਸੀਂ ਦੋ ਵੈਲਿਊਜ਼ ਇਕੱਠੀਆਂ ਪ੍ਰਿੰਟ ਕਰਵਾਈਆਂ ਦੋ ਵੈਰੀਏਬਲਸ ਐਂਡ ਅਸੀਂ ਕੌਮਾ ਲਾ ਕੇ ਪ੍ਰਿੰਟ ਕਰ ਸਕਦੇ ਹਾਂ x इज इक्वल टू %d x ਦੀ ਵੈਲਿਊ ਹੋਏਗੀ y इज इक्वल टू %d y ਦੀ ਵੈਲਿਊ ਪ੍ਰਿੰਟ ਹੋਏਗੀ ਪਹਿਲਾ ਜਿਹੜਾ ਫਾਰਮੈਟ ਸਪੈਸੀਫਾਇਰ ਆ ਉਹ ਪਹਿਲੀ ਵਾਲੀ ਵੈਲਿਊ ਚੱਲੇਗਾ ਸੈਕੰਡ ਫਾਰਮੈਟ ਸਪੈਸੀਫਾਇਰ ਸੈਕੰਡ ਵੈਲਿਊ ਆਟੋਮੈਟਿਕਲੀ ਚੱਕ ਲੈਂਦਾ ਹੈ ਸੋ ਦਿਸ ਇਜ਼ ਦ ਡੈਫੀਨੇਸ਼ਨ now we are coming to the calling of a function जैसे कि कीता a ਦੀ वैल्यू 10 कीती है b ਦੀ वैल्यू 20 कीती है before calling function output चाहेगा भी function call करन तो पहला a ਦੀ वैल्यू a वाली b ਦੀ वैल्यू b वाली print so a ਦੀ वैल्यू कितनी print होएगी 10 ते b ਦੀ वैल्यू कितनी वैल्यू print होएगी 20 उस तो बाद असीं swap function call कर लिया swap a and b ਹੁਣ ਜਦੋਂ swap a and b ਕੀਤਾ ਇਹਦਾ ਮਤਲਬ a ਕਿੱਥੇ ਚਲਾ ਗਿਆ x ਦੇ ਵਿੱਚ b ਵਾਲੀ ਵੈਲਿਊ ਕਿੱਥੇ ਚਲੇਗੀ y ਦੇ ਵਿੱਚ ਸੋ a is copied into x and b is copied into y ਤੇ ਆਹ ਵਾਲੇ ਸਾਰੇ ਐਗਜ਼ੀਕਿਊਸ਼ਨ ਹੋਏਗੀ ਸੋ the values will be swapped a will become b and b will become a so after calling the function you will see कि the values will be swapped ठीक है एंड आफ्टर मॉडिफिकेशन वैल्यू ਜਿਹੜੀਆਂ ਇੱਥੇ ਚੇਂਜ ਹੋ ਕੇ ਆਈਆਂ ਉਹ ਵੀ ਡਿਸਪਲੇ ਹੋਏਗਾ ਇਹਦੇ ਵਿੱਚ ਤਿੰਨ ਪ੍ਰਿੰਟਐਫ ਸਟੇਟਮੈਂਟਸ ਪ੍ਰਿੰਟ ਹੋਣਗੀਆਂ ਇੱਕ ਬਿਫੋਰ ਕਾਲਿੰਗ ਇੱਕ ਆਫਟਰ ਮੋਡੀਫਿਕੇਸ਼ਨ ਜਦੋਂ ਫੰਕਸ਼ਨ ਕਾਲ ਹੋ ਰਿਹਾ ਹੈ ਤੇ ਇੱਕ ਆਫਟਰ ਕਾਲਿੰਗ ਫੰਕਸ਼ਨ ਉਹਦੇ ਵਿੱਚ ਕੀ ਚੇਂਜਸ ਹੋਏ ਹੁਣ ਇਹਦੇ ਵਿੱਚ ਤੁਸੀਂ ਧਿਆਨ ਦਿਓਗੇ ਵੀ ਜਿਹੜਾ ਆਊਟਪੁੱਟ ਨਜ਼ਰ ਆਏਗਾ that has to be clearly understood in this example of swapping because ਜਿਹੜਾ शुरू बिफोर कॉलिंग फंक्शन तो a की वैल्यू कितनी होएगी 10 एंड b की वैल्यू है 20 बट आफ्टर मॉडिफिकेशन इन द फंक्शन the values will interchange a become b and b becomes a but again when you will print this statement after calling
again A will be 10 only and B will be 20 only. This clarifies the concept कि ਜਿਹੜੀ ਆ ਇੰਟਰਚੇਂਜ ਹੋਈਆਂ ਵੈਲਿਊਜ਼ ਇਹ ਜਿਹੜਾ ਚੇਂਜ ਸੀ ਇਹ ਲੋਕਲ ਸੀ ਇਸ ਫੰਕਸ਼ਨ ਦੇ ਵਿੱਚ, ਇਹ ਬਾਹਰ ਰਿਫਲੈਕਟ ਨਹੀਂ ਹੁੰਦਾ। that makes it very clear कि ਜਦੋਂ call by value ਵਾਲਾ concept ਅਸੀਂ यूज़ ਕਰਦੇ हैं ਤੇ ਕਾਪੀ ਆਫ ਅ ਫੰਕਸ਼ਨ ਕਾਪੀ ਆਫ ਦ ਵੈਰੀਏਬਲਸ ਜਾਂਦੀਆਂ ਇਸ ਫੰਕਸ਼ਨ ਨੂੰ ਤੇ ਉਹ ਜਿਹੜੀਆਂ ਚੇਂਜਸ ਹੈ ਉਹ ਇੱਥੇ ਲੋਕਲੀ ਹੀ ਮੋਡੀਫਾਈ ਹੁੰਦੀਆਂ ਹੈ, ਉਹ ਦੁਬਾਰਾ ਰਿਫਲੈਕਟ ਨਹੀਂ ਕਰਦੀਆਂ। there will be no change in the value of a and b even after calling function, but when you will call that function ਉਦੋਂ ਇਹ ਵੈਲਿਊਜ਼ ਇੰਟਰਚੇਂਜ ਹੋਈਆਂ, ਉਸ ਤੋਂ ਬਾਅਦ ਜਿਹੜੀਆਂ ਆਹ ਵਾਲੀਆਂ ਵੈਲਿਊਜ਼ ਹੈ ਦੁਬਾਰਾ ਰਿਫਲੈਕਟ ਕਰਨ ਲੱਗ ਜਾਣਗੀਆਂ। this shows the concept of call by value. Now let us move to the concept of call by reference. Call by reference मैं तुहानू दस्सिया ਜਦੋਂ ਤੁਸੀਂ एड्रैस पास on करते हो that is call by reference. So void swap int star ਤੁਸੀਂ ਧਿਆਨ ਦੇਣਾ ਹੈ ਕਿ ਜਦੋਂ ਤੁਸੀਂ call by value ਦਿੱਤਾ ਹੈ there is no stars here you say star operators, these are the dereference operators. pointers ਵਾਲੇ ਚੈਪਟਰਸ 'ਚ ਅਸੀਂ ਇਹ ਗੱਲ ਹੋਰ ਕਲੀਅਰ ਹੋ ਜਾਏਗੀ, ਇਹਨਾਂ ਨੂੰ ਡੀਰੈਫਰੈਂਸ ਪੁਆਇੰਟਰਸ ਕਹਿੰਦੇ ਆ। ਸੋ void swap int star and int star y temporary, again concept ਉਹੀ ਹੈ but ਇੱਥੇ normal variable ਸੀ, ਇੱਥੇ pointer variables ਹੈਗੇ ਆ and we are storing when you talk about the pointer variables you are talking about the address of the variables. Now बाकी अगर तुसी देखोगे तो तुहानू देखण 'ਚ प्रोग्राम ऑलमोस्ट सेम नज़र आएगा, लेकिन जो तुसी ये फंक्शन कॉल किया है तुसी ध्यान देना है कि इत्थे असी ए ते बी लिखिया सी, इत्थे लिखिया एम्परसेंट ए एम्परसेंट बी। एम्परसेंट का मतलब होंदा एड्रैस, बेसिकली तुसी एड्रैस दे रहे हो ए वैरिएबल दा ते बी वैरिएबल दा। हुण इन्हां दोनों प्रोग्राम्स की अगर आउटपुट देखोगे तो बिफोर कॉलिंग फंक्शन ए की वैल्यू 10 है, बी की वैल्यू 20 है, प्रिंट हो जाएगा। जो आ वाला स्वैपिंग फंक्शन चलिया मॉडिफिकेशन हुई तो ए ते बी की वैल्यू स्वैप हो गई, ए कितना हो गया 20 ते बी कितना हो गया 10। आफ्टर कॉलिंग फंक्शन भी ए की वैल्यू कितनी रही 20 ते बी की वैल्यू 10। आ चीज़ क्लीयर हो जाती है कि जो तुसी कॉल बाय रेफरेंस दिंदे हो तो कॉपी नहीं जाती, एक्चुअली वैरिएबल उस पर्टिकुलर एड्रैस से जाता है तो वह वैरिएबल्स की वैल्यू उत्थे जाके चेंज कर दिंदा है। सो ए एंड बी दी वैल्यूज़ परमानेंटली इत्थे जाके चेंज हुई तो उस तो बाद भी जो असी प्रिंट करवाइया तो ए की वैल्यू स्वैप्ड वाली वैल्यूज़ ही आउंदियां, ए विल बी 20 एंड बी विल बी 10। बट ये चीज़ इत्थे लागू नहीं होएगी, ਇੱਥੇ ਜਿਹੜੀਆਂ ਲੋਕਲ ਵੈਲਿਊਜ਼ ਆ ਉਹੀ ਰਹਿਣਗੀਆਂ ਬਿਕੋਜ਼ ਜਦੋਂ ਇਹ ਫੰਕਸ਼ਨ ਕਾਲ ਕੀਤਾ ਜਿਹੜੀ ਸਵੈਪਿੰਗ ਹੋਈ ਹੈ ਉੱਥੇ ਲੋਕਲੀ ਪੋਸੀਬਲ ਸੀਗੀ ਐਂਡ ਦਿਸ ਇਜ਼ ਦ ਡਿਫਾਲਟ ਵੇ ਆਫ ਕਾਲਿੰਗ ਅ ਫੰਕਸ਼ਨ। ਦਿਸ ਇਜ਼ ਅ ਕੰਪਲੀਟ ਐਗਜ਼ਾਮਪਲ ਆਫ ਕਾਲ ਬਾय ਵੈਲਿਊ ਐਂਡ ਦਿਸ ਇਜ਼ ਕਾਲ ਬਾय रेफरेंस।